ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ 2 ਦਿਨ ਦਾ ਗੈਪ ਪਾ ਕੇ ਬਣਾਉਣ ਲੱਗਿਆ ਤੇ ਮੈਂ ਆਇਆ ਸੀ ਪਟਿਆਲੇ। ਮੈਂ ਇਹਦੇ ਕੋਲ ਜ਼ਰੂਰ ਬੰਦੇ ਕੋਲ ਕੁਲਚੇ ਖਾਣਾ। ਇਹ ਕੁਲਚੇ ਵਾਲੇ ਕੋਲ ਜਦ ਵੀ ਆਉਣਾ ਇਹਦੇ ਕੋਲ ਤਾਂ ਮੈਂ ਖੜ ਕੇ ਹੀ ਜਾਣਾ। ਇਹਦੇ ਕੁਲਚੇ ਬਹੁਤ ਵਧੀਆ ਹੁੰਦੇ ਨੇ, ਸੋਡਾ ਬਹੁਤ ਵਧੀਆ। ਚਲੋ ਖਾਈਏ ਫਿਰ। ਤੁਹਾਨੂੰ ਬਣਾਈ ਮਿੱਤਰਾ ਕੁਲਚਾ ਵਧੀਆ ਜਿਹਾ ਬਣਾ ਦਈਏ ਨਾ। ਕੁਲਚੇ ਦੀ ਹੋਈ ਸਟਫਿੰਗ। ਅੱਜ ਨਿਕਲੇ ਧੁੱਪ ਕਿੰਨੇ ਦਿਨ ਬਾਅਦ? हाँ जी हाँ 4-5 दिन बाद ना ज़्यादा हो गया, ਬੱਦੇ ਹੋ ਗਏ। हफ्ता 10 दिन हो गया था। ਹੁਣ 2 ਦਿਨ ਫੇਰ ਮੀਂਹ ਦੱਸਤਾ। 3 दिन है, शनि एतवार सोमवार। ਬਸ ਯਾਰ शनिवार सोमवार तो करती है, एतवार ज़्यादा दिखा 70%। 70-80% ਵਾਲਾ ਤਾਂ ਪੈ ਜਾਂਦਾ। हाँ ਆਪਣਾ ਕੁਲਚਾ ਤਿਆਰ। ਇਹ ਜਗ੍ਹਾ ਹੈਗੀ ਆ ਮੇਰੇ ਮਲਟੀਪਰਪਸ ਸਕੂਲ ਜਿੱਥੇ ਮੈਂ ਪੜ੍ਹਿਆ ਹਾਂ, ਉਹਦੇ ਬੈਕ ਸਾਈਡ। ਅਮੂਲ ਦਾ ਪਾਣੀ। ਦੂਜਾ ਕਿਹੜਾ? ये वाला पूरा। ਅਮੂਲ ਦਾ ਪਾਣੀ। ਸਕੂਲ ਦੇ ਟਾਈਮ ਇੱਥੇ ਪਾਰਕ 'ਚ ਵੀ ਬਹੁਤ ਘੁੰਮੇ ਆ। ਘੁੰਮਣ ਨੂੰ ਬਹੁਤ ਵਧੀਆ ਜਗ੍ਹਾ। ਇੱਧਰ ਵੀ ਅੰਕ ਮਾਰ ਕੇ ਇੱਥੇ ਬੈਠੇ ਨੇ। ਹੋ ਗਈ ਫਲ ਆ ਟੈਂਪਰੇਚਰ 8-10 11-14 ਇੱਦਾਂ ਰਹਿੰਦਾ ਟੈਂਪਰੇਚਰ। ਇਹਦਾ ਹੈਗਾ 11 ਟੈਂਪਰੇਚਰ। ਆਪਾਂ ਪਹੁੰਚਣ ਵਾਲੇ ਹਾਂ ਚਕਵਾਲੀ। ਦੈਟਸ ਇਟ। ਪਹੁੰਚਣਾ ਹੈਗਾ ਭਾਈ ਸਰਹੰਦ ਜਾ ਕੇ। ਪਹਿਲਾਂ ਪੇਮੈਂਟ ਥੋੜੀ ਜਿਹੀ ਟ੍ਰੈਫਿਕ ਆ ਨਾ। ਜਦੋਂ ਡਬਲ ਰੋਡ ਬਣੂਗਾ ਫਿਰ ਇੱਦਾਂ ਲਾਓ। ਬਹੁਤ ਜ਼ਿਆਦਾ ਟ੍ਰੈਫਿਕ ਆ, ਬਹੁਤ ਜ਼ਿਆਦਾ। ਉਹ ਆ ਗਿਆ ਬਿਜਲੀ ਗ੍ਰਿਡ।
ਹਾਂਜੀ ਕਮਲ ਕੋਲ ਪੀਣ ਲੱਗਿਆ ਹੁਣ ਆਪਾਂ ਚਾਹ। ਉਹਨੇ ਦੇਖ ਲਿਆ ਫਿਰ ਰੁਕਣਾ ਪੈ ਗਿਆ। ਇਹ ਮੇਰੀ ਜਨਾਬ ਜੀ ਆਪਾਂ ਆ ਗਏ ਮਿਸਤਰੀ ਦੇ ਲੱਗਿਆ ਕਰਾਉਣ ਦੇ ਕੰਮ। ਗੱਡੀ ਰੱਖਤੀ ਮੁੰਡਿਆਂ ਨੇ ਪੂਰੀ ਖੋਲ ਕੇ। ਵੀਰ ਦੇਖਦੇ ਕਿੰਨਾ ਟਾਈਮ ਲੱਗੂ। ਪਹਿਲਾਂ ਰਸਤੇ 'ਚ ਧਿਆਨ ਕਮਲ ਮਿਲ ਗਿਆ, ਉਹਨੇ ਘੰਟਾ ਬਣਾਤਾ। 4:30 ਹੋ ਗਏ, ਮਸਾਂ ਫ੍ਰੀ ਹੋਇਆ। ਹਲ ਵੀ ਇੱਕ ਅੱਧਾ ਕੰਮ ਰਹਿ ਗਿਆ, ਸਾਰਾ ਦਿਨ ਲੰਘ ਜਾਂਦਾ। ਇੱਕ ਵਾਰ ਗੱਡੀ ਦਾ ਕੰਮ ਛੇੜ ਲਾ, ਮਕੈਨਿਕ ਕਦੇ ਕਿਹੜਾ ਕੰਮ ਕਹਿ ਦਿੰਦਾ, ਮਿਸਤਰੀ ਕਦੇ ਕਿਹੜਾ ਕਹਿ ਦਿੰਦਾ। ਲਓ ਜੀ ਇਹ ਲਿਆਓ, ਇਹ ਮੰਗਾ ਲਓ, ਇਹ ਰਹਿ ਗਿਆ, ਮੈਂ ਕਹਿ ਦਿੰਦੇ ਆ ਚੱਲ ਕਰੇ ਲਓ ਜੀ। ਫਿਰ ਹੁਣ ਕਿੱਥੇ ਆਵਾਂਗੇ, ਸ਼ੀਸ਼ੇ ਦੀ ਹਲੇ ਮੋਟਰ ਰਹਿ ਗਈ, ਆਰਡਰ ਕਰੀ ਆ ਫੇਰ ਆਊਗੀ। ਇਹ ਕਿਤੇ ਹੋਊਗੀ, ਕੱਲ ਨੂੰ ਇਹ ਵਾਸ਼ ਕਰਾ ਲਾਂਗੇ। ਚਲੋ ਹੁਣ ਚੱਲਦੇ ਆ ਘਰ ਨੂੰ, ਵੇਖਦੇ ਆ ਫਿਰ ਕੱਲ ਨੂੰ ਆਵਾਂਗੇ ਸਰਹੰਦ। ਕੱਲ ਨੂੰ